ਸੂਟ ਤਾਂ ਹੈਵੀ ਹੈਗਾ ਹੀ ਹੈਗਾ ਭਾਜੀ, ਦੁਪੱਟਾ ਵਾ ਉਸ ਤੋਂ ਹੈਵੀ ਭਾਜੀ। ਦੇਖੋ ਚੀਜ਼ ਦੇਖੋ, ਕੁਆਲਿਟੀ ਦੇਖੋ ਕਿੱਡੀ ਸ਼ਾਨਦਾਰ ਭਾਜੀ। ਸੋ ਬਿਲਕੁਲ ਜੀ, ਆਰਟੀਕਲ ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਆਰਟੀਕਲ ਆ, ਅਤੇ ਇੱਧਰ ਦੁਪੱਟਾ ਵੇਖੋ ਬਹੁਤ ਹੀ ਪਿਆਰਾ, ਅਤੇ ਇੱਧਰ ਭਾਜੀ ਘੇਰੇ 'ਤੇ ਵਰਕ ਦਿਖਾ ਦਿਓ, ਹੈਂਡ ਵਰਕ ਦਿਖਾ ਦਿਓ, ਕਮਾਲ ਦਾ ਆਰਟੀਕਲ ਦਿਖਾ ਦਿਓ, ਨਜ਼ਾਰੇਦਾਰ ਆਰਟੀਕਲ ਦਿਖਾ ਦਿਓ ਕਿ ਵਾਕਈ ਆ ਹੁੰਦੀਆਂ ਵਾ ਵਰਾਇਟੀਆਂ ਨਜ਼ਾਰੇਦਾਰ, ਜਿਹਨੂੰ ਕਹਿੰਦੇ ਆ ਕਿ ਹੈਂਡ ਵਰਕ ਦੇ ਆਰਟੀਕਲ ਕਿੱਥੋਂ ਮਿਲਣੇ ਆ, ਬਿੱਟੂ ਦਾ ਡੀਪੂ ਜੰਡਿਆਲਾ ਗੁਰੂ ਜੀ। ਲਓ ਜੀ ਆਹ ਦੇਖੋ ਜਲਵਾ ਯਾਰ, ਭਾਜੀ ਵਾਕਈ ਯਾਰ ਜਿਹਨੂੰ ਕਹਿੰਦੇ ਨਾ ਕਿ ਯਾਰ ਪੈਕ ਕਰ ਦਿਓ, ਆਹ ਵਾਲਾ ਆਰਟੀਕਲ ਜੀ ਯਾਰ ਦਿਲ ਖੁਸ਼ ਕਰਦਾ। ਦੇਖੋ ਭਾਜੀ ਆਈਟਮਾਂ, ਦੇਖੋ ਭਾਈ ਆਈਟਮਾਂ ਤੁਹਾਡੇ ਕੋਲ ਸਾਨੂੰ ਸਾਰੀਆਂ ਏ ਕਲਾਸ ਮਿਲਣੀਆਂ ਵਾ, ਤੁਹਾਨੂੰ ਹੈਵੀ ਵਰਾਇਟੀਆਂ ਵੀ ਦਿਖਾਵਾਂਗੇ ਭਾਜੀ, ਤੁਸੀਂ ਬਸ ਵੀਡੀਓ ਮੇਰੀ ਭੈਣ ਸਾਰੀ ਵੀਡੀਓ ਵੇਖੇ ਜ਼ਰੂਰ, ਉਹਨੂੰ ਪਤਾ ਲੱਗ ਜਾਏਗਾ ਕਿ ਵਰਾਇਟੀ ਵਾਕਈ ਤੁਹਾਨੂੰ ਨਵੀਆਂ ਚੀਜ਼ਾਂ ਤੁਹਾਨੂੰ ਜਿਹੜੇ ਬਿੱਟੂ ਰੈਡੀ ਪੋਲੀਆਂ ਮਿਲਦੀਆਂ ਵੀ ਉਹਨਾਂ ਕੋਲ ਜਾ ਕੇ। ਆਹ ਦੇਖੋ ਭਾਜੀ ਹੁਣ ਆਹ ਚੀਜ਼ ਦੇਖਿਓ ਭਾਜੀ, ਦੇਖੋ ਭਾਜੀ ਪੀਸ ਪ੍ਰੋਪਰ ਸ਼ਿਮਰ ਦੀ ਸ਼ਰਟ ਹੈਗੀ, ਨਾਲ ਸ਼ਿਮਰ ਦਾ ਦੁਪੱਟਾ ਹੈਗਾ। ਤਕਰੀਬਨ ਲੋਕ ਚਨੋਨ ਦਾ ਦੁਪੱਟਾ ਲਾ ਦਿੰਦੇ ਆ ਜੀ, ਸਾਨੂੰ ਥੋੜ੍ਹਾ ਬੈਨੀਫਿਟ ਮਿਲਦਾ ਕਿਉਂਕਿ ਚਨੋਨ ਦਾ ਦੁਪੱਟਾ ਜਿਹੜਾ ਸ਼ਿਮਰ ਦੇ ਦੁਪੱਟੇ ਨਾਲੋਂ ਥੋੜ੍ਹਾ ਸਸਤਾ ਹੁੰਦਾ ਵਾ, ਪਰ ਅਸੀਂ ਪ੍ਰੋਪਰ ਸ਼ਿਮਰ ਨਾਲ ਸ਼ਿਮਰ ਦਾ ਦੁਪੱਟਾ ਲਗਵਾਉਂਦੇ ਭਾਅ ਜੀ, ਅਤੇ ਨਾਲ ਸਲਵਾਰ ਲਗਵਾਈ ਦੀ ਪਿਓਰ ਕਰੇਪ ਦੀ। ਆਹ ਦੇਖੋ ਜੀ ਹੁਣ ਦੁਪੱਟਾ ਦੇਖ ਰਿਹਾ ਕਿੱਡਾ ਸ਼ਾਨਦਾਰ ਬਣਿਆ ਭਾਅ ਜੀ, ਸੋਬਰ ਸੋਹਣੀ ਅਤੇ ਫੈਂਸੀ ਚੀਜ਼ ਭਾਅ ਜੀ। ਦੇਖੋ ਚੀਜ਼ ਓਰੀਜਨਲ ਫਰਕ ਆ ਵਧੀ ਭਾਅ ਜੀ, ਡੁਪਲੀਕੇਟ ਕੋਈ ਕੰਮ ਨਹੀਂ। ਦੇਖੋ ਇਹ ਚੀਜ਼ ਪਹੁੰਚੇ ਬਾਜੂ ਸਾਰਾ ਫਰੰਟ ਹੈਵੀ, ਦੇਖੋ ਜੀ ਨਾਲ ਦੁਪੱਟਾ ਦੇਖੋ ਕਿੰਨਾ ਵੀ ਭਾਅ ਜੀ, ਚੀਜ਼ ਦੇਖੋ ਕਿੱਡੀ ਸ਼ਾਨਦਾਰ। ਸੋ ਬਿਲਕੁਲ ਭਾਅ ਜੀ ਦਿਖਾ ਦਿਓ ਯਾਰ ਹੈਂਡ ਵਰਕ, ਦਿਖਾਓ ਕਿੱਡਾ ਕਮਾਲ ਦਾ ਕੀਤਾ ਹੋਇਆ ਵਾ, ਇਹਨੂੰ ਕਹਿੰਦੇ ਆ ਵਿਆਹ ਵਾਲੀ ਕੁੜੀ ਵਾਸਤੇ ਸੂਟ ਆ ਗਿਆ। ਸੋ ਇੱਧਰ ਵੇਖੋ ਇੱਧਰ ਦੁਪੱਟਾ ਦਿਖਾ ਦਿਓ ਭਾਅ ਜੀ, ਕਿ ਵਾਕਈ ਅਸਲੀ ਫਰਕਾਬਾਦੀ ਸੂਟ ਕਿਹੜਾ ਹੁੰਦਾ, ਆਹ ਹੁੰਦਾ ਜੇ ਵੇਖ ਲਓ, ਮਾਰਕੀਟ ਦੇ ਵਿੱਚ ਕਾਪੀਆਂ ਬਥੇਰੀਆਂ ਮਿਲਣਗੀਆਂ ਪਰ ਅਸਲੀ ਬਿੱਟੂ ਦਾ ਡੀਪੂ 'ਤੇ ਤੁਹਾਨੂੰ ਮਿਲੂਗਾ ਆਰਟੀਕਲ। ਸਾਡਾ ਹਰ ਇੱਕ ਪੀਸ ਜਿਹੜਾ ਸਰ ਲਾਜਵਾਬੀ ਹੋਏਗਾ, ਜਿਹੜਾ ਮਰਜ਼ੀ ਤੁਸੀਂ ਆਪਣੀ ਮਰਜ਼ੀ ਨਾਲ ਪੀਸ ਚੱਕ ਸਕਦੇ। ਸੋ ਲਓ ਜੀ ਆਹ ਆਪਣੀ ਮਰਜ਼ੀ ਨਾਲ ਖੋਲਦਣ ਲੱਗੇ ਹਾਂ ਫਿਰ ਆਰਟੀਕਲ, ਤੁਹਾਨੂੰ ਦਿਖਾਈਏ ਕਿ ਵਾਕਈ ਕੱਪੜੇ ਦੇ, ਉਹ ਭਾਅ ਜੀ ਯਾਰ ਆਹ ਵੀ ਦਿਖਾਓ ਯਾਰ, ਵਾਕਈ ਕੱਪੜੇ ਦਾ ਬੇਸ ਵੇਖੋ ਯਾਰ ਕਿੰਨਾ ਪਿਆਰਾ ਵਾ, ਉੱਤੇ ਵਰਕ ਉਸ ਤੋਂ ਵੀ ਪਿਆਰਾ ਵਾ, ਅਤੇ ਨਜ਼ਾਰੇਦਾਰ ਆਰਟੀਕਲ ਆ, ਅਤੇ ਨਜ਼ਾਰੇਦਾਰ ਦੁਪੱਟੇ ਵੀ ਤੁਹਾਨੂੰ ਦੇਵਾਂਗੇ, ਕਿੱਥੇ ਮਿਲਣੇ ਆ, ਬਿੱਟੂ ਦਾ ਡੀਪੂ ਜੰਡਿਆਲਾ ਗੁਰੂ। ਬਹੁਤ ਹੀ ਪਿਆਰੀਆਂ ਪਿਆਰੀਆਂ ਵਰਾਇਟੀਆਂ ਭਾਅ ਜੀ ਤੁਹਾਨੂੰ ਦਿਖਾ ਰਹੇ ਆ, ਇੱਧਰ ਦੇਖੋ ਕਿ ਤੁਹਾਨੂੰ ਸੂਟਾਂ ਦੇ ਨਾਲ ਨਾਲ ਅਨਾਰਕਲੀ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਵਰਾਇਟੀ ਮਿਲੂਗੀ। ਸੋ ਇੱਧਰ ਦੇਖੋ ਕਮਾਲ ਦੇ ਆਰਟੀਕਲ ਆ, ਕਮਾਲ ਦੇ ਵਰਕ ਆ ਜੀ, ਦੇਖੋ ਭਾਅ ਜੀ ਇਹ ਵੀ ਭਾਅ ਜੀ ਅਨਾਰਕਲੀ ਦੇ ਵਿੱਚ ਪੈਪਲਮ ਦੇ ਨਾਲ ਲਹਿੰਗਾ, ਪੈਪਲਮ ਦੇ ਨਾਲ ਲਹਿੰਗਾ ਭਾਅ ਜੀ, ਹਰ ਕਨਸੈਪਟ ਹੈਗਾ ਸਾਡੇ ਕੋਲ, ਸਾਡਾ ਭਾਅ ਜੀ ਅਲੱਗ ਸ਼ੋਰੂਮ ਹੈਗਾ ਇਸ ਚੀਜ਼ ਦਾ, ਰੈਡੀਮੇਡ ਕਨਸੈਪਟ ਦਾ ਜੀ, ਜਿੱਥੇ ਤੁਹਾਨੂੰ ਰੈਡੀਮੇਡ ਡਰੈਸਿਸ ਬਾਲੀਵੁੱਡ ਕਨਸੈਪਟ ਦੇ ਵਿੱਚ ਮਿਲਣਗੀਆਂ, ਸਾੜੀਆਂ ਮਿਲਣਗੀਆਂ, ਮਤਲਬ ਸ਼ਰਾਰੇ ਗਰਾਰੇ ਪਲਾਜ਼ੋ ਹਰ ਚੀਜ਼ ਜਿਹੜੀ ਤੁਹਾਨੂੰ ਸਾਡੇ ਕੋਲੋਂ ਜਿਹੜੀ ਉਹ ਅਲੱਗ ਸ਼ੋਰੂਮ ਆ, ਉਹਦੀ ਵੀ ਵੀਡੀਓ ਥੋੜ੍ਹੇ ਦਿਨ ਪਹਿਲਾਂ ਅਸੀਂ ਪਾਈ ਸੀ, ਅਤੇ ਉਹਦੀ ਫਿਰ ਅਸੀਂ ਪਾਵਾਂਗੇ ਜ਼ਰੂਰ। ਆਹ ਦੇਖੋ ਭਾਅ ਜੀ ਗਰਾਰੇ ਸ਼ਰਾਨੇ ਵਿੱਚ ਆਈਟਮਾਂ, ਦੇਖੋ ਭਾਅ ਜੀ ਹੈਲੋ ਭਾਅ ਜੀ ਚੀਜ਼ਾਂ, ਅਤੇ ਭਾਅ ਜੀ ਇਸ ਤੋਂ ਇਲਾਵਾ ਜਿਸ ਤਰ੍ਹਾਂ ਫੁਲਕਾਰੀਆਂ ਵਗੈਰਾ ਜਿਸ ਤਰ੍ਹਾਂ ਜਾਗੋ ਦੇ ਵਿੱਚ ਲੈ ਰਹੇ ਆ, ਉਹ ਸਾਰਾ ਉਹ ਸਾਰਾ ਸਾਡਾ ਜਿਹੜਾ ਡਿਪਾਰਟਮੈਂਟ ਉਹ ਥੱਲੇ ਵਾਲੇ ਫਲੋਰ 'ਤੇ, ਆਪਾਂ ਇਹ ਫਸਟ ਫਲੋਰ 'ਤੇ ਆਪਾਂ ਭਾਅ ਜੀ ਫੁਲਕਾਰੀ ਦੀ ਗੱਲ ਕੀਤੀ ਜਾਵੇ, ਰੰਗ ਮੰਗਦੇ ਅੱਜ ਕੱਲ੍ਹ ਲੋਕੀ ਕਿ ਸਾਨੂੰ ਸਾਰਾ ਮਰਜ਼ੀ ਕਲਰ ਕੋ, ਔਰੇਂਜ ਚਾਹੀਦਾ ਵਾ, ਰੈੱਡ ਚਾਹੀਦਾ, ਮਜੈਂਟਾ ਚਾਹੀਦਾ ਵਾ, ਪੀਚ ਚਾਹੀਦਾ, ਪਿੰਕ ਚਾਹੀਦਾ, ਹਰ ਤਰ੍ਹਾਂ ਦਾ ਕਲਰ ਤੁਹਾਨੂੰ ਮਿਲੂਗਾ ਦੇਖੋ ਭਾਅ ਜੀ। ਸੋ ਬਿਲਕੁਲ ਜੀ ਇੱਧਰ ਭਾਅ ਜੀ ਆ ਵੀ ਫੁਲਕਾਰੀ ਦਿਖਾਓ ਯਾਰ, ਕਿ ਫੁਲਕਾਰੀਆਂ ਤਕਰੀਬਨ ਨਾ ਮਾਰਕੀਟ 'ਚ ਮਿਲਦੀਆਂ ਦੇਸੀ ਜੀਆਂ, ਇੱਧਰ ਤੁਸੀਂ ਰੰਗ ਵੇਖੋ ਕਿੱਡਾ ਕਮਾਲ ਦਾ ਵਾ, ਅਤੇ ਨਾਲ ਦੀ ਨਾਲ ਉੱਤੇ ਵਰਕ ਦੇਖੋ ਕਿੰਨਾ ਕਮਾਲ ਦਾ ਕੀਤਾ ਹੋਇਆ, ਸਕਿਨ ਲੋ ਸਲਾਓ ਜੀ ਸਕਿਨ ਕਲਰ ਦੇਖੋ, ਦੇਖੋ ਜੀ ਭਾਅ ਜੀ ਵਾਕਈ ਯਾਰ ਰੰਗ ਵੀ ਬੜੇ ਪਿਆਰੇ ਪਿਆਰੇ ਜੇ ਯਾਰ, ਨਹੀਂ ਤਾਂ ਤਕਰੀਬਨ ਨਾ ਲਾਲ ਰੰਗ ਦੀ ਫੁਲਕਾਰੀ ਦਿਖਾ ਦਿੰਦੇ, ਬਸ ਗੱਲ ਖਤਮ। ਇੱਧਰ ਵੇਖੋ ਜੀ ਜੇਕਰ ਤੁਸੀਂ ਯੂਨੀਕ ਯੂਨੀਕ ਫੁਲਕਾਰੀਆਂ ਲੈਣੀਆਂ ਵਾ, ਇੱਧਰ ਰੰਗ ਵੇਖੋ ਕਿੱਡੇ ਪਿਆਰੇ ਪਿਆਰੇ ਆ, ਅਤੇ ਸਿੱਧਾ ਬਿੱਟੂ ਦਾ ਡੀਪੂ 'ਤੇ ਆ ਜਾਓ। ਸੋ ਲਓ ਜੀ ਗਜਰੀ ਰੰਗ, ਵਾਹ ਜੀ ਵਾਹ ਕਮਾਲ ਦੇ ਰੰਗ ਆ ਭਾਅ ਜੀ, ਵਰਕ ਦਿਖਾਓ ਇੱਧਰ ਥੱਲੇ ਕੀਤਾ ਹੋਇਆ ਨਾ ਫੁਲਕਾਰੀ ਦੇ ਉੱਤੇ ਵੀ, ਵੇਖੋ ਕਿ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਕਿੰਨੇ ਪਿਆਰੇ ਪਿਆਰੇ ਕਨਸੈਪਟ ਆ, ਡਿਜ਼ਾਈਨਰ ਆਈਟਮਾਂ ਤੁਹਾਨੂੰ ਦੇ ਰਿਹਾ, ਵਰਕ ਦੇਖੋ ਕਿੰਨਾ ਸ਼ਾਨਦਾਰ ਭਾਅ ਜੀ, ਸ਼ਿਮਰ ਫੈਬਰਿਕ ਦੀ ਸ਼ਰਟ ਬਣੀ ਜੇ, ਪ੍ਰੋਪਰ ਹੈਂਡ ਵਰਕ ਦੇ ਵਿੱਚ ਦੇਖੋ ਪਲੀਜ਼। ਸੋ ਬਿਲਕੁਲ ਜੀ ਭਾਅ ਜੀ ਆਰਟੀਕਲ ਦਿਖਾ ਦਿਓ ਯਾਰ, ਜਿਹਨੂੰ ਕਹਿੰਦੇ ਨਾ ਨਜ਼ਾਰੇ, ਜਿਹਨੂੰ ਕਹਿੰਦੇ ਜਲਵਾ, ਆ ਜੀ ਉਹ ਵਰਾਇਟੀਆਂ ਤੁਸੀਂ ਦੇਖੋ, ਇੱਧਰ ਪਹੁੰਚੇ ਬਣੇ ਹੋਏ ਆ। ਸੋ ਭਾਅ ਜੀ ਪਹੁੰਚਿਆਂ ਤੇ ਕੀਤਾ ਹੋਇਆ ਵਰਕ ਵੀ ਦਿਖਾ ਦਿਓ, ਫਿਰ ਇੱਧਰ ਗਲੇ ਤੇ ਕੀਤਾ ਹੋਇਆ ਵਰਕ ਦਿਖਾ ਦਿਓ, ਤੇ ਓਵਰਆਲ ਸੂਟ ਵੀ ਦਿਖਾ ਦਿਓ, ਕਿ ਵਾਕਈ ਜਿਹਨੂੰ ਕਹਿੰਦੇ ਨਾ ਕਿ ਹੈਂਡ ਵਰਕ ਦੇ ਲਗਜ਼ਰੀ ਆਰਟੀਕਲ ਆ ਹੁੰਦੇ ਜੇ। ਜੇਕਰ ਆਪਣੀ ਵੈਡਿੰਗ ਕਲੈਕਸ਼ਨ ਦੇ ਵਿੱਚ ਤੁਸੀਂ ਵੱਖਰੀਆਂ ਵਰਾਇਟੀਆਂ ਲੈਣਾ ਚਾਹੁੰਦੇ ਜੀ, ਫਿਰ ਬਿੱਟੂ ਦਾ ਡੀਪੂ 'ਤੇ ਆ ਜਾਓ, ਕਿਉਂਕਿ ਇੱਥੇ ਬਹੁਤ ਹੀ ਡਿਜ਼ਾਈਨਰ ਆਈਟਮਾਂ ਤੁਹਾਨੂੰ ਦਵਾਂਗੇ ਜੀ। ਭਾਜੀ ਆ ਵੀ ਆਉਣ ਦਿਓ ਯਾਰ ਜਰਾ, ਹੈਲੋ ਭਾਈ ਕਿਉਂਕਿ ਵਾਕਈ ਨਾ ਕਿ ਆਰਟੀਕਲ ਹੱਥ ਦੇ ਵੇਖ ਕੇ ਦਿਲ ਕਰਦਾ ਵੀ ਆਉਣ ਦਿਓ। ਇਹਦਾ ਫੈਬਰਿਕ ਹੀ ਬਹੁਤ ਡਿਫਰੈਂਟ ਹੈਗਾ ਭਾਜੀ, ਜੀ ਮਸਟਰਡ ਕਲਰ ਦੇ ਵਿੱਚ ਭਾਜੀ ਕਨਸੈਪਟ ਆ, ਬਹੁਤ ਸ਼ਾਨਦਾਰ ਚੀਜ਼ ਆ ਭਾਜੀ ਦੇਖੋ ਜੀ। ਭਾਜੀ ਵਾਕਈ ਨਾ ਕੋਈ ਵੀ ਜੇਕਰ ਵੈਡਿੰਗ ਕਲੈਕਸ਼ਨ ਬਣਾਉਣਾ ਆਊਗਾ ਨਾ, ਕਿ ਜੇ 10 ਸੂਟ ਲੈਣੇ ਹੋਣਗੇ ਨਾ ਤੇ 15 ਲੈ ਕੇ ਜਾਊਗਾ, 20 ਲੈ ਕੇ ਜਾਊਗਾ ਵਾਕਈ ਨਾ, ਜਾਂਦੇ ਕਿਉਂਕਿ ਮਨ ਮੰਨਣਾ ਹੀ ਨਹੀਂ ਭਾਜੀ, ਆ ਦਿਲ ਕਰਦਾ ਵੀ ਆਹ ਆਰਟੀਕਲ ਵੇਖੀਦਾ, ਬੜਾ ਪਿਆਰਾ ਦੇ ਦਿਓ, ਦੂਸਰਾ ਵੇਖੀਦਾ ਭਾਜੀ ਆ ਵੀ ਆਉਣ ਦਿਓ, ਇਸ ਤਰ੍ਹਾਂ ਦੇ ਆਰਟੀਕਲ ਆ।
इधर देखो नजारेदार आर्टिकल सलाओ जी कलर भी पाजी आ वाला भी दिखा दियो बहुत ही प्यारा कलर तुहानू मिलूगा इहदे विच नजारेदार आर्टिकल है जी इस दुकान ते आके भाई लोकल काम नहीं मिलना तुहानू असीं इही कहिंदे आ देखो वरायटी साढ़े को सारी हिंदी पर असी वीडियो में दाजे तो वरी की वरायटी ही दिखाई है भाजी रंग यार वाकई ना लाल नीले पीले जे दिखा देते तो रंग भी वाकई मैं कहना भाजी साड़ी वरायटी का किसी का कोई मुकाबला नहीं कस्टमर सर अंबरसर भी फिर ले नहीं मिलेगी साड़ी जी सो बिल्कुल भाजी आ दुपट्टा दिखाओ यार कि दुपट्टे जेडे ना वह भी नजारेदार आ कलर देखो कलर भी नजारेदार आ फिर भाजी उधर हैंडवर्क दिखा दियो सूट का रंग दिखा दियो कि कमाल दात एक बार नहीं बार बार तुम्हें कह रहे हैं कि जेकर वैडिंग कलैक्शन तैयार करवानी आ सीधा बिट्टू का डिपू जंडियाला गुरु आ जाओ ना देखो भाई चीज देखो कंसैप्ट प्योर क्रेप का ऑल ओवर 5 मीटर सूट आएगा भाजी प्योर डिजिटल प्रिंट उत्ते नाल आएगी एम्ब्रॉयडरी देखो ना दुपट्टा डिजाइनर भाजी देखो चीजा सर साढ़े को लाजवाब है सर लाजवाब सो बिल्कुल जी एक तो एक हट के भाजी वरायटियां दिखा रहे हैं कमाल दियाँ जिन्होंने कहते ना कि नजारेदार वरायटियां आ भाजी दिखा दो यार कि वाकई किनियां लग्जरी वरायटियां सो ਆਹ ਦੇਖੋ ਭਾਅ ਜੀ ਸੈਲੀਬ੍ਰਿਟੀ ਸੂਟ ਜੇ ਭਾਅ ਜੀ ਪ੍ਰੋਪਰ ਹੈਂਡਵਰਕ ਦਾ ਪੀਸ ਆ ਭਾਅ ਜੀ ਪ੍ਰੋਪਰ ਹੈਂਡਵਰਕ ਦਾ ਇਹੀ ਕਸਟਮਰ ਬੁਟੀਕ ਤੇ ਤਿਆਰ ਕਰਾਉਣ ਚੱਲੇ ਬੁਟੀਕ ਦੀ ਗੱਲ ਕਰਾਂਗਾ ਬੁਟੀਕ ਤੇ ਤਿਆਰ ਕਰਨ ਚੱਲੇ ਨਾ ਤੇ 8-9 ਹਜ਼ਾਰ ਤੋਂ ਘੱਟ ਬੁਟੀਕ ਵਾਲੀ ਚਾਰਜ ਨਹੀਂ ਕਰੇਗੀ ਕਿਉਂਕਿ ਸਿੰਗਲ ਪੀਸ ਤਿਆਰ ਹੋਣਾ ਸਰ ਉੱਥੇ ਕਾਰੀਗਰ ਨੇ ਸਿੰਗਲ ਪੀਸ ਤਿਆਰ ਕਰਕੇ ਦੇਣਾ ਇੱਥੇ ਅਸੀਂ ਇੱਕ ਇੱਕ ਨਾਲ ਦਾ 100-100 ਪੀਸ ਤਿਆਰ ਕਰਵਾਈਦਾ ਵਾ ਤੇ ਇਸੇ ਕਰਕੇ ਸਾਨੂੰ ਪੀਸ ਜਿਹੜੇ ਆ ਬਹੁਤ ਸਸਤੇ ਮਿਲਦੇ ਕਿ ਅਸੀਂ 4,000-5,000 ਦੀ ਰੇਂਜ ਅਸੀਂ ਫੋਟੋ ਵਾਲਾ ਹੈਂਡਵਰਕ ਪੀਸ ਕਸਟਮਰ ਨੂੰ ਡਿਲੀਵਰ ਕਰ ਦਿੰਦਾ ਭਾਜੀ ਸੋ ਬਿਲਕੁਲ ਭਾਜੀ ਫੋਕਸ ਕਰਕੇ ਦਿਖਾ ਦਿਓ ਕਿ ਵਾਕਈ ਜੇਕਰ ਹੈਂਡਵਰਕ ਕਹਿ ਰਹੇ ਆ ਤੇ ਹੈਂਡਵਰਕ ਦੇ ਵੀ ਰਹੇ ਆ ਵਰਾਈਟੀਆਂ ਵੇਖੋ ਬਹੁਤ ਹੀ ਲਗਜ਼ਰੀ ਤੁਹਾਨੂੰ ਮਿਲਣ ਵਾਲੀਆਂ ਵਾ ਸੋ ਜੇਕਰ ਵਿਆਹ ਸ਼ਾਦੀ ਦਾ ਕੱਪੜਾ ਹੈ ਤਿਆਰ ਕਰਵਾਉਣਾ ਤੇ ਸਿੱਧਾ ਬਿੱਟੂ ਦਾ ਡਿਪੂ ਜੰਡਿਆਲਾ ਗੁਰੂ ਆਉਣਾ ਜੀ ਪੀਸ ਦੇਖੋ ਕਿੰਨਾ ਸ਼ਾਨਦਾਰ ਕਲਰ ਭਾਜੀ ਪ੍ਰੋਪਰ ਔਰੇਂਜ ਮਤ ਔਰੇਂਜ ਤਾਂਬਾ ਜੀ ਸ਼ੇਡ ਆ ਪ੍ਰੋਪਰ ਆਪਾਂ ਇਹਨੂੰ ਔਰੇਂਜ ਵੀ ਨਹੀਂ ਕਹਿ ਸਕਦੇ ਪ੍ਰੋਪਰ ਆਪਾਂ ਇਹਨੂੰ ਤਾਂਬਾ ਵੀ ਨਹੀਂ ਕਹਿ ਸਕਦੇ ਮਿਕਸ ਜਿਹਾ ਕਲਰ ਹੈਗਾ ਭਾਜੀ ਕਲਰ ਬਹੁਤ ਡਿਫਰੈਂਟ ਆ ਕਿ ਆਮ ਹਰ ਕਿਸੇ ਵੀ ਲੇਡੀ ਦੇ ਵਾਰਡਰੋਬ 'ਚ ਇਹ ਚੀਜ਼ ਨਹੀਂ ਹੋਏਗੀ ਭਾਜੀ ਦੇਖੋ ਇਹ ਚੀਜ਼ ਦਿਖਾਉਂਦੇ ਆ ਕਿ ਕਸਟਮਰ ਨੂੰ ਪਤਾ ਲੱਗਣਾ ਚਾਹੀਦਾ ਏਡੀ ਦੂਰ ਜਾ ਕੇ ਤੇ ਨਵੀਆਂ ਚੀਜ਼ਾਂ ਲੈ ਕੇ ਆਈਏ ਵਰਕ ਦੇਖਿਓ ਕਿੰਨਾ ਸ਼ਾਨਦਾਰ ਭਾਜੀ ਆਹ ਸਾਰਾ ਆ ਗਿਆ ਫਰੰਟ ਹੈਵੀ ਪ੍ਰੋਪਰ ਹੈਂਡਵਰਕ ਭਾਜੀ ਦੇਖੋ ਪ੍ਰੋਪਰ ਹੈਂਡਵਰਕ ਦਾ ਕੰਮ ਆ ਨਾਲ ਬਾਜੂ ਦੇ ਵੀ ਕੰਮ ਆਏਗਾ ਨਾਲ ਬੋਟਮ ਦੇ ਵੀ ਫੁੱਲ ਹੈਵੀ ਵਰਕ ਆਏਗਾ ਦੇਖੋ ਭਾਜੀ ਚੀਜ਼ ਅਤੇ ਨਾਲ ਦੁਪੱਟਾ ਵੀ ਸਰ ਡਿਜ਼ਾਈਨਰ ਦੇਖੋ ਚੀਜ਼ ਭਾਜੀ ਸਾਡੇ ਕੋਲ ਜਿਹੜੀ ਵਰਾਇਟੀ ਮਿਲ ਜਾਣੀ ਹੈ ਨਾ ਭਾਜੀ ਜੰਡਿਆਲਾ ਗੁਰੂ ਸ਼ਹਿਰ ਦੀ ਇਕੱਲੀ ਇਕੱਲੀ ਦੁਕਾਨ ਫਿਰ ਲਵੋ ਜੇ ਉਹ ਕੋਈ ਵਰਾਇਟੀ ਦੇ ਦੇਵੇ ਨਹੀਂ ਤਾਂ ਸੂਟ ਤੁਹਾਨੂੰ ਫ੍ਰੀ ਦੇਵਾਂਗੇ ਮੇਰੀ ਤੁਹਾਡੇ ਨਾਲ ਗਰੰਟੀ ਹੈ ਭਾਜੀ ਕਾ ਦੇਖਿਓ ਭਾਜੀ ਵੈਲਵਟ ਕਨਸੈਪਟ ਤੁਹਾਡਾ ਇਹ ਪਤਾ ਨਹੀਂ ਅਸੀਂ ਕਿੰਨਾ ਕੁ ਭਾਈ ਸੂਟ ਵੇਚ ਚੁੱਕੇ ਹਾਂ ਮਤਲਬ ਮਾਰਕੀਟ ਵਿੱਚ ਵੀ ਭਾਜੀ ਲੋਕਲ ਵੀ ਆਉਣ ਲੱਗ ਪਿਆ ਵਾ ਅਤੇ ਪਰ ਜਿਹੜਾ ਓਰੀਜਨਲ ਪੀਸ ਹਲੇ ਵੀ ਸਰ ਉਹਦੀ ਸੇਲ ਜ਼ਿਆਦਾ ਜੇ ਡੁਪਲੀਕੇਟ ਪੀਸ ਬਣ ਚੁੱਕਾ ਹੈ ਮਾਰਕੀਟ ਵਿੱਚ ਪਰ ਫਿਰ ਵੀ ਜਿਹੜੇ ਓਰੀਜਨਲ ਪੀਸ ਦੀ ਜਿਹੜੀ ਸੇਲ ਆ ਹਲੇ ਵੀ ਪੂਰੀ ਫੁੱਲ ਫਲੈਜ ਆ ਦੇਖੋ ਭਾਅ ਜੀ ਵੈਲਵਟ ਦੀ ਬੋਟਮ ਆਏਗੀ ਨਾਲ ਦੇਖੋ ਜੀ ਇਹ ਇੰਨਾ ਕੁ ਪੀਸ ਵਿਕਦਾ ਪਿਆ ਨਾ ਹਰ ਕਸਟਮਰ ਦੀ ਡਿਮਾਂਡ ਹੈ ਕਿ ਮੈਂ ਇੱਕ ਆਪਣੇ ਜਿਵੇਂ ਹੁਣ ਕਿਸੇ ਭੈਣ ਨੇ ਆਪਣੇ ਵਰੀ ਵਾਸਤੇ ਕੱਪੜਾ ਦਾਜ ਵਾਸਤੇ ਕੱਪੜਾ ਬਣਾਉਣਾ ਹੁੰਦਾ ਵਾ ਉਹਦੇ ਵਿੱਚ ਇਹ ਸੂਟ ਇੱਕ ਭੈਣ ਮੇਰੀ ਬਣਾਉਂਦੀ ਬਣਾਉਂਦੀ ਸੂਟ ਆਵਲਾ ਆ ਦੇਖੋ ਸੋ ਬਿਲਕੁਲ ਜੀ ਆਰਟੀਕਲ ਦੇਖੋ ਯਾਰ ਭਾਜੀ ਦਿਖਾਓ ਯਾਰ ਹੈਂਡਵਰਕ ਦਿਖਾਓ ਕਿੱਡਾ ਕਮਾਲ ਦਾ ਵਾ ਤੇ ਇੱਧਰ ਗਲੇ ਤੇ ਵਰਕ ਵੀ ਦਿਖਾਓ ਕਿੱਡਾ ਕਮਾਲ ਦਾ ਵਾ ਬਹੁਤ ਹੀ ਪਿਆਰੀਆਂ ਪਿਆਰੀਆਂ ਵਰਾਈਟੀਆਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਧਰ ਕੈਮਰਾ ਕਮਾ ਦਿਓ ਇੱਕ ਵਾਰੀ ਕਿ ਢੇਰਾਂ ਦੇ ਢੇਰ ਪੂਰੇ ਤੁਹਾਡੇ ਵਾਸਤੇ ਪੂਰੀ ਲਗਜ਼ਰੀ ਰੇਂਜ ਆ ਚੁੱਕੀ ਆ ਸੋ 1 ਨਹੀਂ 2 ਨਹੀਂ 3 ਨਹੀਂ 4 ਨਹੀਂ 100 ਨਹੀਂ 200 ਨਹੀਂ 500 ਨਹੀਂ ਤੁਹਾਨੂੰ ਹਜ਼ਾਰਾਂ ਦੇ ਹਿਸਾਬ ਨਾਲ ਆਰਟੀਕਲ ਮਿਲਣਗੇ ਦੇਖੋ ਬਈ ਪਿੰਕ ਕਲਰ ਦੇ ਵਿੱਚ ਦੇਖੋ ਪਲੀਜ਼ ਦੇਖੋ ਕਿੰਨਾ ਸ਼ਾਨਦਾਰ ਬਾਈ ਹਰ ਕਲਰ ਸਾਡੇ ਕੋਲ ਅਵੇਲੇਬਲ ਹੈ ਹਰ ਵਰਾਇਟੀ ਸਾਡੇ ਕੋਲ ਅਵੇਲੇਬਲ ਆ ਤੁਹਾਨੂੰ ਸਾਡੇ ਕੋਲ ਡਿਜ਼ਾਈਨਰ ਆਈਟਮਾਂ ਇਸ ਤਰ੍ਹਾਂ ਦੀ ਮਿਲ ਜਾਣਗੀਆਂ ਕਿ ਗਾਹਕ ਵਾਕਈ ਗਏ ਆ ਕਿ ਕੁਝ ਚੀਜ਼ਾਂ ਇਹਨਾਂ ਕੋਲ ਹੁੰਦੀਆਂ ਵਾ ਵਾਕਈ ਕੋਈ ਚੀਜ਼ਾਂ ਹੁੰਦੀਆਂ ਭਾਅ ਜੀ ਜਿਹੜਾ ਮਰਜ਼ੀ ਭਾਅ ਜੀ ਪੀਸ ਚੱਕ ਕੇ ਦੇਖ ਲਓ ਤੁਸੀਂ ਜਿਹੜਾ ਮਰਜ਼ੀ ਸਾਡੀ ਵੈਲਵਟ ਇੰਨੀ ਵਿਕਦੀ ਪਈ ਨਾ ਰੋਜ਼ ਤੇ 2-3 ਸੱਠ ਸਾਲ ਵੈਲਵਟ ਦੇ ਘਰ ਵੇਚ ਕੇ ਜਾਈਦਾ ਦੇਖੋ ਜੀ ਭਾਅ ਜੀ ਇਹ ਵੈਲਵਟ ਕਿਹੜੀ ਯਾਰ ਬੜਾ ਵੱਖਰਾ ਸਟੱਫ ਜੀ ਭਾਅ ਜੀ ਇਹ ਓਰੀਜਨਲ ਵੈਲਵਟ ਹੁੰਦੀ ਹੈ ਭਾਅ ਡਾਈਬਲ ਵੈਲਵਟ ਹੁੰਦੀ ਹੈ ਜੀ ਤੁਹਾਨੂੰ ਦਿਖਾਣੇ ਭਾਅ ਜੀ ਦੇਖੋ ਇਹਦਾ ਵੀ ਤੁਹਾਨੂੰ ਦਿਖਾਣੇ ਇਹ ਭਾਅ ਜੀ ਤੁਰਕੀ ਦਾ ਕਪੜਾ ਆਉਂਦਾ ਭਾਅ ਜੀ ਤੁਰਕੀ ਤੋਂ ਆਉਂਦਾ ਕਪੜਾ ਵਾਲਾ ਡਾਈਬਲ ਦੇਖੋ ਜੀ ਸੋ ਬਿਲਕੁਲ ਜੀ ਤਕਰੀਬਨ ਤੁਸੀਂ ਮਾਰਕੀਟ 'ਚ ਵੈਲਵਟ ਦੇ ਸੂਟ ਵੇਖਦੇ ਹੋਵੋਗੇ
ਕੁਆਲਿਟੀ ਨਹੀਂ ਹੁੰਦੀ ਪਰ ਆਹ ਤੁਸੀਂ ਦੇਖੋ ਚੀਜ਼ ਯਾਰ ਓਰੀਜਨਲ ਵੈਲਵਟ ਆ ਵੈਲਵਟ ਸੂਟ ਲੋਕੇ ਬਈ 6-7 ਸੌ ਰੁਪਏ ਦਾ ਵੀ ਵੇਚੀ ਜਾਂਦੇ ਬਈ ਉਹ ਸ਼ਨੀਲ ਹੁੰਦੀ ਆ ਉਹਨੂੰ ਵੈਲਵਟ ਕਹੀ ਜਾਂਦੇ ਆ ਉਹ ਵੀ ਸਾਡੇ ਕੋਲ ਹੈਗਾ ਉਹ ਤੁਹਾਨੂੰ ਸਾਡਾ ਅਲੱਗ ਜਿਹੜਾ ਵਾ ਕਨਸੈਪਟ ਹੈਗਾ ਆਪਾਂ ਫੋਕਸ ਕਰ ਰਹੇ ਸਿਰਫ ਦਾਜ ਤੇ ਵਰੀ ਦੀ ਚੀਜ਼ਾਂ ਤੇ ਕਿ ਕਸਟਮਰ ਨੂੰ ਐਡੀ ਦੂਰੋਂ ਚੱਲ ਕੇ ਇਹਨਾਂ ਨੂੰ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਤੇ ਦੇਖੋ ਜੀ ਗਰਮ ਮਾਲ ਦੇ ਵਿੱਚ ਵੀ ਕਾਫੀ ਵੈਰਾਈਟੀ ਆ ਚੁੱਕੀ ਹੈ ਇੱਧਰ ਦੇਖੋ ਦੇਖੋ ਜੀ ਵਾਹ ਗਰਮ ਦੇ ਉੱਤੇ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਵਾ ਨੈਕ ਦੇ ਉੱਤੇ ਤੁਸੀਂ ਦੇਖੋ ਤੇ ਨਾ ਦੀ ਨਾਲ ਕੋਈ ਦੇਸੀ ਮਾਲ ਨਹੀਂ ਬ੍ਰਾਂਡਡ ਘਰਾਂ ਦੇ ਮਾਲ ਤੁਹਾਨੂੰ ਦੇ ਰਹੇ ਆ ਜੀ ਸੈਲਵਰ ਦੇ ਸਟੋਲ ਦੇਖੋ ਸ਼ੋਲ ਵੀ ਤੁਹਾਨੂੰ ਮਿਲਣਗੇ ਸ਼ੋਲ ਤੁਹਾਨੂੰ ਮੈਂ ਪਹਿਲਾਂ ਦਿਖਾ ਦਿੱਤਾ ਆ ਦੇਖੋ ਜੀ ਸੈਲਵਰ ਦਾ ਸਟੋਲ ਦਾ ਜੀ ਦੇਖੋ ਜੀ ਦੱਸੋ ਲਓ ਜੀ ਵੈਲਵਟ ਦੇ ਵਿੱਚ ਤੁਹਾਨੂੰ ਸਟੋਲ ਵੀ ਮਿਲਣਗੇ ਇਸ ਤੋਂ ਇਲਾਵਾ ਲਓ ਜੀ ਇੱਧਰ ਦੇਖੋ ਵੈਰਾਈਟੀਆਂ ਬ੍ਰਾਈਡਲ ਦੇ ਸਟੋਲ ਦੇਖੋ ਜੀ ਹਰ ਚੀਜ਼ ਸ਼ੋਲ ਤੁਸੀਂ ਆਪਣੀ ਕਿਸੇ ਸੱਸ ਨੂੰ ਲਾਣਾ ਵਾ ਮਾਂ ਨੂੰ ਲਾਣਾ ਵਾ ਆਪਣੀ ਭੈਣ ਵਾਸਤੇ ਖਰੀਦਣਾ ਦੇਖੋ ਬਈ ਚੀਜ਼ਾਂ ਦੇਖੋ ਜੀ ਸ਼ੋਲ ਦੇਖੋ ਤੁਹਾਨੂੰ ਹਰ ਤਰ੍ਹਾਂ ਦੀ ਸ਼ੋਲ ਦੀ ਵੈਰਾਈਟੀ ਮਿਲੇਗੀ ਹੋਰ ਪੀਸ ਵਾਲੀ